ਦੇ ਲਈ ਥੈਰੇਪੀ ਹੈ ਕਿ ਛੋਟੇ ਸ਼ਹਿਰੋਂ ਤੁਰਿਆ ਸੀ ਲੈ ਕੇ ਵੱਡੇ ਸੁਪਨੇ ਤੇ ਚਾਉਣ ਵਾਲੇ ਖੁਸ਼ ਨੇ ਤੇ ਵੈਰੀ ਸਾਰੇ ਚੁੱਪ ਨੇ। ਮੋਹਾਲੀ ਦੀਆਂ ਸੜਕਾਂ ਤੇ ਭੁੱਖੇ ਢਿੱਡ ਭੜਕਾਂ ਮੈਂ ਇਹਨੇ ਜੋਗਾ ਕਿੱਥੇ ਸੀ ਕਿ ਅੱਖਾਂ ਵਿੱਚ ਰੜਕਾ ਨਹੀਂ ਕਾਹਦਾ ਆਇਆ ਫੇਮ ਇਹਨੇ ਚੇਂਜ ਕੀਤੀ ਗੇਮ ਦੇਖ ਟੈਲੈਂਟ ਨਾ ਪੰਨੀ ਬੈਠਾ ਲੋਕਾਂ ਦੀਆਂ ਮੜਕਾਂ। ਹੁਣ ਭੈਣ ਮੇਰੀ ਮੇਰੇ ਉੱਤੇ ਕਰਦੀ ਪ੍ਰਾਊਡ ਕਿ ਭਾਈ ਸੀ ਨਕੰਮਾ ਜਿਹੜਾ ਪੈਰਾਂ ਤੇ ਖਲੋ ਗਿਆ। ਮੈਂ ਮੈਨੀਫੈਸਟੇਸ਼ਨਾਂ ਚ ਕਰਦਾ ਬਲੀਵ ਲੋਕੀ ਕਹਿੰਦੇ ਦੇਖੋ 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 ਮੁੰਡਾ ਹੋ ਗਿਆ। ਨਾਰਾ ਹੁਣ ਦੇਖਦੀਆਂ ਮੈਨੂੰ ਟੇਢੀ ਅੱਖ ਨਾ ਤੇ